हेलो। हाँ मित्रों, की हाल है थोड़ा? सारे का ठीक है? पहला तो थोड़ा सारे का इतने आने बहुत बहुत स्वागत है। अज आप गल करा यूट्यूब बारे। यूट्यूब की आ की मिलता है, तो कह तो लोग चलाते हैं, सारा कुछ यूट्यूब बारे दसागे तुम। तो शुरू करते हैं अपन। तो यूट्यूब है ही एक सोशल साइट, जानी सारे ही पता ये बारे। तो लोग इनू देखते हैं, वीडियो देखते हैं, गाने सुनते हैं, फिल्मा देखते आपका टाइम स्पेंड करने लिए। कई लोग इनू वरतते हैं प्रॉब्लम सॉल्व करने लिए, कई आपका फ्री टाइम च वरत लेंगे गाने गुने सुनने लिए। यह हैगा वा यूट्यूब का पहला पहला पार्ट। तो दूजे पार्ट च आउंदे आ क्रिएटर, जिहड़े वीडियो अपलोड करते हैं लोगों दी प्रॉब्लम सॉल्व करने लिए, तो जां चीज़ां दे रिव्यू करते हैं। तो यूट्यूब उन्होंने दिंदी है रुपये, तो किन्ने रुपये दिंदी है यूट्यूब, ये बारे भी आप सारा कुछ गल करांगे। यूट्यूब तो मेरे हिसाब से सारे पंजाबी वेलां, जिवें मैं भी बिच्चे हाँ, सारे पंजाबी चैनल तो बना लेंदे आ, वीडियो पाउंदे आ चार क, तो बस आके आते हैं फिर दूर। इदा नहीं भीरे, ये वीडियो पाउनिया पैदा बहुत ज़्यादा, क्योंकि ये प्लेटफॉर्म जो है तो बहुत व्डा वा, जानी पर ये उन्नी फिर पहला मेहनत लगती है, बाद चो जानी थोड़ा सारा कुछ मिल जाता, इतने कोई चक्कर नहीं है। हूँ आप सीधा कहने चार वीडियो पाने तो कहने हाँ भी यार कुछ बनया नहीं, छोड़ो इदा नहीं भाई। कल मैं एक यूट्यूब रिलेटड बुक पढ़ी, तो वो तो लिखा सी 35 वीडियो पाओ पहला, फिर आपका देखो की बनता की जुड़ता। तो यूट्यूब वैसे सारे स्टार्ट कर लेंगे, थोड़िया वीडियो पाते मैं भी बिच्चे हाँ। तो पहला तो यूट्यूब अपन, हाँ मित्रों यूट्यूब 1000 सबसक्राइबर तक अपन कुछ नहीं देंगी, तो 1000 सबसक्राइबर तक आप पहुँच ही नहीं पाते कदे। हाँ बहुत औखा पहुँचना, वैसे एड्डा सौखा नहीं पहुँचना, जेडे कहें सौखा पहुँचना झूठ बोल देंगे जो यूट्यूबर होंगे जिन्हें भी, बाकी जिन्हें भी मैनू तो लगता पंजाब बहुत घट यूट्यूबर है, जिन्हें भी है भाई वो कोई किसी ने कुछ नहीं दसदा भी अगला सक्सैस ना ले लवे, ये गल जमा ट्रू आ, मनो चाहे ना मनो। पहला जिदा 2012-13 उदों यूट्यूब जोड़े चलाते थे, यूट्यूब सीधे अपन रुपये देने लग जाती सी, मैं भी उदो चैनल बनाया सीगा, पर मैं किसी दी वीडियो चक चक पाई गया यूट्यूब तो वो कॉपीराइट आया तो चैनल उन्होंने सस्पेंड करता। तो इदा ही मेरी एक भूआ का मुंडा वीडियो पाँदा हों, ना टोचना नहीं पाँदा हों, उन्हें की इनकम वधिया, बहुत वधिया इनकम की उन्हें उतो। तो फिर यूट्यूब नूं लग्या भी हरेक ही इतने जाना खाना थोड़ी जी वीडियो पा के रुपये कमा लेंदा, उन्होंने रुपये आने लग जाते सी और अकाउंट च मेरे भी। पहला जिहड़ियां मैं 2012-13 च वीडियो पाई 10-15 डॉलर आ गए थे, तो पर 100 डॉलर तक आप कढ़ा नहीं सकते, 100 डॉलर पूरा करना पैंदा। तो पर अज के दिन यूट्यूब ने बहुत आपदियाँ रख ली, और लाइन जितों इदू बाद चो लोगों रुपये देन लगती है, जनू इनकम आने लगती है यूट्यूब तो। यूट्यूब तो अज के दिन 1000 सबसक्राइबर तो 4000 घंटा वाच टाइम होना जरूरी है, फिर वो अपन रुपये देने लगते हैं। तो हाँ जो बंदा 1000 सबसक्राइबर तो पहुँचना तो बहुत औखा, पर जो पहुँच गया बंदा ओके ही है, बस उन्होंने पूरे रुपये बन गए हूँ पार कर लेंदा, फिर चल उधरों तो अपन इनकम आने लग जाती है, कई स्पोंसरशिप आने लग जा, कई जिदा कंपनियां आपके प्रोडक्ट भेजन लग जा भी साडे प्रोडक्ट का रिव्यू कर दो, जिवें मोबाइल फोन घड़िया बूट शू सारा कुछ जिहड़ी मर्जी रिव्यू भेज दियाँ कंपनी, जिहो जिहा अपना चैनल होगा वह जहाँ अपन भेज दिया समान, तो कह दी रिव्यू करो तो जानी साड़ी वेचण च हैल्प करो। तो आप थोड़ा जिहा रिव्यू करना हों, आपां नूं फ्री का समान मिल जाता उही, तो जिहड़ी कंपनियां स्पोंसरशिपां लई कहिंदी उह आपां नूं रुपये दिंदे आ। तो हाँ पर हुण मैं अजकल पाई जाना रेगूलर वीडियो, मैं कुछ वेले तो आने कोई चक्कर नहीं है, वीडियो पाई जाने। तो फिर मैनू कल परसों एक स्पोंसर आई जिदे जी एक गेम वाले सी, तो वह मैं कहते तेनों असी 10 वीडियो का असी ऑर्डर देना वा, तो हरेक वीडियो तेरी हरेक वीडियो के मूहे 7 to 10 मिनटा की साड़ी ऐड होनी चाहिए है, 5 to 7 मिनटा की, तो असी तेन एक वीडियो का देवे 350 डॉलर, तो 10 वीडियो ने उन्होंने मैनू ऑर्डर करना सी, देख लो कि हो गया मेरे हिसाब से इंडिया का 2.5 लाख हो गया, जे आप US के हिसाब न करिए हिसाब फिर इंडिया का 2.5 लाख बन जाता। पहला तो भी जे अपने तो वीडियो चंगी ना बनी आह वाली तो
ਕੋਈ ਨਾ ਆਪੇ ਕਰ ਲਿਓ ਐਡਜਸਟ, ਕਿਉਂਕਿ ਮੇਰੀ ਤਾਂ ਆਪ ਪਹਿਲੀ ਵੀਡੀਓ ਹੀ ਆ ਇਹ ਜਿਹਦੇ ਵਿੱਚ ਇੰਨਾ ਬੋਲਿਆ ਮੈਂ। ਇਹ ਤਾਂ ਆਪਣੀ ਇਕੱਲੀ ਸਪੋਂਸਰਸ਼ਿਪ ਹੀ ਸੀਗੀ, ਉਹ ਵੀ ਇੱਕ ਹੀ। ਫਿਰ ਹੁਣ ਮੈਨੂੰ ਫਿਰ ਆਈ ਇੱਕ ਸਪੋਂਸਰਸ਼ਿਪ ਜਿਹਦੇ ਵਿੱਚ ਕੋਈ ਲੇਡੀਜ਼ ਦਾ ਕੋਈ ਬੁੜੀਆਂ ਦਾ ਪੰਜਾਬੀ ਜਿਹਾ ਜਿਹੜਾ ਬੁੜੀਆਂ ਦਾ ਕੋਈ ਪ੍ਰੋਡਕਟ ਸੀਗਾ ਉਹ ਵੇਚਣਾ ਸੀਗਾ, ਉਹਦੀ ਮੈਂ ਕੀਤੀ ਨਹੀਂ ਐਡ ਜੀ। ਉਦੋਂ ਵੀ ਮੈਨੂੰ ਥੋੜ੍ਹੇ ਜਿਹੇ ਰੁਪਈਏ ਮਿਲ ਜਾਣੇ ਸੀਗੇ, ਅਤੇ ਪਰ ਮੈਂ ਕੀਤੀ ਨਹੀਂ ਉਹਦੀ ਐਡ। ਅਤੇ ਇੱਦਾਂ ਕਰ ਕਰਕੇ ਹੋਰ ਅਤੇ ਹੋਰ ਬਹੁਤ ਤਰੀਕਿਆਂ ਨਾਲ ਆਪਾਂ ਨੂੰ ਰੁਪਈਏ ਮਿਲ ਜਾਂਦੇ ਆ ਯੂਟਿਊਬ ਤੋਂ, ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਜਦੋਂ 1000 ਸਬਸਕ੍ਰਾਈਬਰ ਪੂਰਾ ਹੋਇਆ ਤਾਂ ਫਿਰ ਤਾਂ ਆਪਾਂ ਨੂੰ ਐਡਸੈਂਸ ਤੋਂ ਵੀ ਰੁਪਈਏ ਮਿਲਣ ਲੱਗ ਜਾਂਦੇ ਆ, ਕਿਉਂਕਿ ਆਪਣੀ ਯੂਟਿਊਬ ਦੀ ਵੀਡੀਓ 'ਤੇ ਐਡ ਆਉਣ ਲੱਗ ਜਾਂਦੀਆਂ। ਫਿਰ ਆਪਾਂ ਨੂੰ ਐਡਸੈਂਸ ਹੁੰਦਾ ਜਿਹੜਾ, ਉਹ ਆਪਾਂ ਨੂੰ ਰੁਪਈਏ ਦੇਣ ਲੱਗ ਜਾਂਦਾ। ਉਹਦੇ ਵਿੱਚ ਕੋਈ ਵਿਊਆਂ ਦੇ ਹਿਸਾਬ ਨਾਲ ਕੋਈ ਰੁਪਈਏ ਨਹੀਂ ਮਿਲਣੇ, ਸਬਸਕ੍ਰਾਈਬਰਾਂ ਦੇ ਹਿਸਾਬ ਨਾਲ ਕੋਈ ਰੁਪਈਏ ਨਹੀਂ ਮਿਲਣੇ, ਪਰ ਉਹਦੇ ਵਿੱਚ ਆਪਾਂ ਨੂੰ ਜਿੰਨੀਆਂ ਆਪਣੀਆਂ ਵੀਡੀਓ 'ਤੇ ਐਡਾਂ ਆਉਂਦੀਆਂ ਉਹ ਐਡਾਂ ਦੇ ਹਿਸਾਬ ਨਾਲ ਰੁਪਈਏ ਮਿਲਦੇ ਆ। ਪਰ ਜੇਕਰ ਦੇਖੀਏ ਮੈਂ ਕਿ ਮੇਰੇ ਹਿਸਾਬ ਨਾਲ ਤਾਂ 10,000 ਸਬਸਕ੍ਰਾਈਬਰ ਵੀ ਬਹੁਤ ਆ ਜੇ ਆਪਾਂ ਚੈਨਲ ਚਲਾਉਣਾ। 10,000 ਸਬਸਕ੍ਰਾਈਬਰ 'ਤੇ ਸਪੋਂਸਰਸ਼ਿਪਾਂ ਬਹੁਤ ਹੋਣ ਲੱਗ ਜਾਂਦੀਆਂ, ਬਾਕੀ ਐਡਸੈਂਸ ਤੋਂ ਵੀ ਰੁਪਈਏ ਮਿਲਣ ਲੱਗ ਜਾਂਦੇ ਆ। ਅਤੇ ਇੱਕ ਐਫੀਲੇਟ ਮਾਰਕੀਟ ਐਫੀਲੇਟ ਦਾ ਹੁੰਦਾ ਵਾ ਸਿਸਟਮ ਜਿਹਾ, ਉਹਦੇ ਨਾਲ ਵੀ ਲੋਕ ਰੁਪਈਏ ਕਮਾਈ ਜਾਂਦੇ ਆ। ਉਹ ਤਾਂ ਖੈਰ ਤੁਹਾਨੂੰ ਹੋਰ ਕਿਸੇ ਵੀਡੀਓ 'ਚ ਦੱਸੂਗਾ ਕੀ ਹੁੰਦੀ ਹੈ ਐਫੀਲੇਟ ਮਾਰਕੀਟ। ਹਾਂ ਉਹ ਤਾਂ ਜੇ ਆਪਾਂ ਬਾਹਲਾ ਦਿਮਾਗ ਲਾਉਂਦੇ ਹਾਂ ਇਹ 'ਤੇ ਯੂਟਿਊਬ 'ਤੇ ਜਾਂ ਕੰਪਿਊਟਰ 'ਤੇ ਇੰਟਰਨੈਟ 'ਤੇ ਤਾਂ ਉੱਧਰ ਨੂੰ ਜਾਈਏ, ਨਹੀਂ ਤਾਂ ਆਪਾਂ ਯੂਟਿਊਬ ਤੱਕ ਹੀ ਰਹੀਏ, ਫਿਰ ਵੀ ਬੰਦਾ ਓਕੇ ਆ। ਹੁਣ ਜਿਵੇਂ ਆਪਣੇ ਪੰਜਾਬ ਦੇ ਵਿੱਚ ਇੱਕ ਜਾਨਮਾਲ ਦਾ ਚੈਨਲ ਉੱਧਰ ਆਨੰਦਪੁਰ ਵਾਲਾ ਦਾ ਵੀਰ, ਉਹ ਰੋਪੜ ਦਾ, ਉਹ ਬਹੁਤ ਵਧੀਆ ਇਨਕਮ ਜਨਰੇਟ ਕਰਦਾ ਆਪਦੀ, ਬਹੁਤ ਵਧੀਆ। ਇੱਕ ਪਵਨ ਪਿੰਦਰ ਇੱਥੋਂ ਆਪਣੇ ਜੋਧਾਂ ਤੋਂ, ਉਹ ਵੀ ਵਧੀਆ, ਉਹ ਪਹਿਲਾਂ ਟਿਕਟੋਕਰ ਸੀਗੇ, ਫਿਰ ਉਹਨਾਂ ਨੇ ਉੱਥੋਂ ਪ੍ਰਮੋਸ਼ਨ ਕਰਕੇ ਜਾਂ ਉੱਧਰੋਂ ਸੈਟਿੰਗ ਕਰਕੇ ਵਧੀਆ, ਬਹੁਤ ਵਧੀਆ ਹੁਣ ਯੂਟਿਊਬਰ ਆ, ਵਧੀਆ ਵੀਡੀਓ ਹੁੰਦੀਆਂ ਉਹਨਾਂ ਦੀਆਂ। ਅਤੇ ਆਪਣਾ ਇੱਕ ਉੱਧਰੋਂ ਮੁੰਡਾ ਹੈਗਾ ਵਾ ਫਲੋਪ ਯੂਟਿਊਬਰ, ਉਹ ਬਹੁਤ ਵਧੀਆ ਕੰਮ ਕਰ ਰਿਹਾ ਆਪਦਾ, ਵਧੀਆ ਇਨਕਮ ਜਨਰੇਟ ਕਰ ਰਿਹਾ। ਅਤੇ ਇੱਕ ਮੇਰਾ ਮਿੱਤਰ ਹੈਗਾ ਵਾ ਸੱਪ ਟੀ ਵੀ ਵਾਲਾ, ਉਹ ਸੰਗਰੂਰ ਤੋਂ, ਉਹ ਵੀ ਉਹਦੇ ਵੀ ਵੀਰ ਦੇ 5,000 ਸਬਸਕ੍ਰਾਈਬਰ ਹੋ ਗਏ, ਅਤੇ ਉਹਦੀ ਮੈਂ ਕਹਿੰਦਾ ਫਸਟ ਇਨਕਮ ਥੋੜ੍ਹੇ ਦਿਨ ਹੋਏ ਆਈ ਆ। ਅਤੇ ਜਾਣੀ ਇੱਦਾਂ ਵਾ, ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਤਾਂ ਹੈਗੀ ਆ, ਪਰ ਬੰਦਾ ਜੇ ਪੈਸੇ ਕਮਾਉਣੇ ਆ ਪੈਸੇ ਕਮਾ ਸਕਦਾ, ਪਰ ਪੰਜਾਬੀ ਆਪਣੇ ਆਪਾਂ ਨਹੀਂ ਕਰ ਸਕਦੇ ਇੰਨਾ, ਮੈਨੂੰ ਪਤਾ ਆਪਾਂ ਨਹੀਂ ਕਰ ਸਕਦੇ, ਪਰ ਆਪਾਂ ਨੂੰ ਕਰਨਾ ਚਾਹੀਦਾ ਵਾ। ਅਤੇ ਕਿਉਂਕਿ ਆਪਣੇ ਪੰਜਾਬੀ ਆ ਜਿਹੜੇ ਬਾਹਰ ਵੀ ਇਸੇ ਗੱਲ ਨੂੰ ਮਸ਼ਹੂਰ ਆ ਵੀ ਹਾਂ ਵੀ ਪੰਜਾਬੀ ਬੰਦਾ ਵਾ ਮਿਹਨਤ ਕਰੂਗਾ, ਇਹਨੂੰ ਲੈ ਚੱਲੋ ਕੰਮ 'ਤੇ। ਪੰਜਾਬੀ ਬੰਦੇ ਮਿਹਨਤ ਹੀ ਦੂਜਾ ਕੰਮ ਕਰਦੇ, ਪਰ ਦਿਮਾਗ ਨਾਲ ਪੱਟੀ ਕਰਦੇ। ਅਤੇ ਵੈਸੇ ਜੇ ਦੇਖਿਆ ਜਾਵੇ ਥੋੜ੍ਹਾ ਜਿਹਾ ਸਮਾਰਟ ਵਰਕ ਦੇ ਵਿੱਚ ਵੀ ਰੁਪਈਏ ਤਾਂ ਬਹੁਤ ਆ। ਹੁਣ ਜਿੱਦਾਂ ਇੰਡੀਆ ਦਾ ਮਸ਼ਹੂਰ ਯੂਟਿਊਬਰ ਟੈਕਨੀਕਲ ਗੁਰੂ ਜੀ, ਉਹ ਦੁਬਈ 'ਚ ਰਹਿੰਦਾ, ਉੱਥੇ ਦੁਬਈ 'ਚ ਰਹਿਣਾ ਤਾਂ ਆਪਣੇ ਮੇਰੇ ਹਿਸਾਬ ਨਾਲ ਜਿੰਨੇ ਕੁ ਪੰਜਾਬੀ ਗਏ ਆ ਉੱਥੇ ਵਿਚਾਰੇ ਦਿਹਾੜੀ ਕਰਦੇ ਹੋਣੇ ਆ। ਹੁਣ ਜਿਵੇਂ ਦੁਬਈ ਦੇ ਵਿੱਚ ਰਹਿਣਾ, ਕਿੰਨੇ ਵਧੀਆ ਏਰੀਏ 'ਚ ਰਹਿੰਦਾ, ਉੱਥੇ ਹਾਇਆਬੂਸਾ ਸਭ ਤੋਂ ਤਕੜੀ ਗੱਡੀ ਰੱਖੀ ਫਿਰਦਾ ਉਹ ਜਸਟ ਯੂਟਿਊਬ ਕਰਕੇ। ਖੈਰ ਉਹਦੇ ਤੱਕ ਤਾਂ ਆਪਾਂ ਪਹੁੰਚ ਨਹੀਂ ਸਕਦੇ, ਅਸੀਂ ਜੇ ਆਪਾਂ ਸੋਚੀਏ ਤਾਂ ਪਹੁੰਚ ਵੀ ਸਕਦੇ ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ। ਜਿਵੇਂ ਉਹਦੇ 18 ਮਿਲੀਅਨ ਸਬਸਕ੍ਰਾਈਬਰ ਹੈਗੇ ਆ, ਚੱਲ 18 ਨਹੀਂ ਤਾਂ 9 ਆ, 9 ਤਾਂ ਕਰ ਸਕਦੇ ਹਾਂ, 9 ਨਹੀਂ ਤਾਂ ਚੱਲ 4 ਕਰ ਸਕਦੇ ਹਾਂ, 4 ਨਹੀਂ ਤਾਂ 2, 1 ਨਹੀਂ 50,000, 25,000, 12,000 ਤਾਂ ਕਰ ਹੀ ਸਕਦੇ ਹਾਂ ਸਬਸਕ੍ਰਾਈਬਰ। ਵੈਸੇ ਕੋਈ ਵੀ ਚੀਜ਼ ਆ ਉਹ ਮਿਹਨਤ ਭਾਲਦੀ ਹੋਈ ਆਪਦੇ ਆਪ 'ਚ, ਜੇ ਆਪਾਂ ਉਹ ਚੀਜ਼ 'ਤੇ ਫੋਕਸ ਕਰਾਂਗੇ, ਉਹ 'ਤੇ ਮਿਹਨਤ ਕਰਾਂਗੇ, ਆਪਾਂ ਜ਼ਰੂਰ 1000 ਸਬਸਕ੍ਰਾਈਬਰ ਪੂਰਾ ਕਰ ਲਾਂਗੇ, ਅਤੇ ਆਪਦਾ ਯੂਟਿਊਬ ਵਾਲਾ ਸਿਸਟਮ ਜਿਹਾ ਸਟਾਰਟ ਕਰ ਲਾਂਗੇ। ਸੋ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਸਾਰਿਆਂ ਨੂੰ ਟਰਾਈ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਘੱਟ ਯੂਟਿਊਬਰ ਆ, ਪਰ ਜਿੰਨੇ ਕੁ ਵੀ ਹੈਗੇ ਉਹ ਦੂਜਿਆਂ ਨੂੰ ਦੱਸਦੇ ਨਹੀਂ ਹੈ ਵੀ ਤੁਸੀਂ ਯੂਟਿਊਬ ਚਲਾਓ ਜਾਂ ਐਂ ਕਰੋ। ਹੁਣ ਮੈਂ 1-2 ਯੂਟਿਊਬਰਾਂ ਨੂੰ ਐਂ ਜਾਣਦਾ, ਉਹ ਬਾਹਰ ਰਹਿੰਦੇ ਆ, ਫਿਰ ਵੀ ਨਾਲੇ ਹੈਗੇ ਸਟੂਡੈਂਟ ਅਤੇ ਕੰਮ ਵੀ ਨਹੀਂ ਕਰਦੇ, ਫਿਰ ਵੀ ਯੂਟਿਊਬ ਤੋਂ ਹੀ ਆਪਦਾ ਸਿਸਟਮ ਚਲਾਈ ਜਾਂਦੇ, ਵਧੀਆ ਉਹਨਾਂ ਦਾ ਚੱਲੀ ਜਾਂਦਾ। ਵੈਸੇ ਸਭ ਤੋਂ ਵੱਡੀ ਐਗਜ਼ਾਮਪਲ ਤਾਂ ਟੈਕਨੀਕਲ ਗੁਰੂ ਜੀ ਆ, ਜਿਹੜਾ ਦੁਬਈ ਦੇ ਵਿੱਚ ਰਹਿ ਕੇ, ਇੰਨੀ ਮਹਿੰਗੀ ਕੰਟਰੀ ਦੇ ਵਿੱਚ ਰਹਿ ਕੇ, ਇੰਨੇ ਮਹਿੰਗੇ ਏਰੀਏ 'ਚ ਦੁਬਈ ਦੇ ਵਿੱਚ ਰਹਿੰਦਾ, ਪਲੱਸ ਹਾਇਆਬੂਸਾ ਸਭ ਤੋਂ ਤਕੜੀਆਂ ਤਕੜੀਆਂ ਗੱਡੀਆਂ, ਮੈਂ ਕਹਿੰਦਾ ਕੱਲ੍ਹ ਪਰਸੋਂ ਨੇ ਵੀਡੀਓ ਪਾਈ ਸੀ ਲੈਂਬਰਗਿਨੀ ਦੇ ਵਿੱਚ ਬੈਠ ਕੇ, ਇੰਨਾ ਮੋਟੀਵੇਸ਼ਨ ਵੱਡੀ ਆ, ਸਾਰਿਆਂ ਤੋਂ ਵੱਡੀ ਮੋਟੀਵੇਸ਼ਨ ਉਹ ਆ ਯੂਟਿਊਬ ਕ੍ਰੀਏਟਰਾਂ ਲਈ। ਸੋ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਸਾਰਿਆਂ ਨੂੰ ਵੀਰ ਯੂਟਿਊਬ ਸਟਾਰਟ ਕਰਨੀ ਚਾਹੀਦੀ ਆ, ਇਹਦੇ ਵਿੱਚ ਇਹ ਕੋਈ ਕਮੀ ਨਹੀਂ। ਜੇ ਆਪਾਂ ਸੋਚ ਲਈ ਯਾਰ ਯੂਟਿਊਬ 'ਤੇ ਤਾਂ ਬਥੇਰੇ ਚੈਨਲ ਆ, ਕਿ ਆਪਣਾ ਚੱਲਣਾ ਹੀ ਨਹੀਂ, ਯੂ ਆਏ ਹਾਂ ਜੇ ਆਉਂ ਆ। ਵੈਸੇ ਜੇ ਦੇਖਿਆ ਜਾਵੇ ਹੁਣ ਜਿਵੇਂ, ਹਾਂ ਫੋਰ ਐਗਜ਼ਾਮਪਲ, ਜੇ ਜਿਵੇਂ BBA ਕਰਦਾ ਸੀਗਾ ਮੈਂ, ਅਤੇ ਉੱਥੇ ਜਿੰਨੇ ਲੋਕ BBA ਕਰਦੇ ਸੀਗੇ ਸਾਰੇ ਮੇਰੇ ਹਿਸਾਬ ਨਾਲ ਤਾਂ ਨਹੀਂ ਸਾਰੇ ਬੈਂਕ 'ਚ ਲੱਗੇ ਹੋਣੇ, ਪਰ ਹਾਂ ਜੇ ਬੈਂਕ 'ਚ ਲੱਗ ਵੀ ਗਏ
ਤਾਂ ਬਥੇਰੀਆਂ ਜੋਬਾਂ ਮੈਂ ਇਹ ਤਾਂ ਨਹੀਂ ਹੈਗਾ ਵੀ ਉਹਨਾਂ ਨੇ ਸਾਰੀਆਂ ਜੋਬਾਂ ਹੀ ਰੋਕ ਲਈਆਂ, ਅੱਜ ਵੀ ਜੇ ਆਪਾਂ ਲੱਭੀਏ ਜੋਬ ਲੱਭ ਜੂਗੀ, ਪਰ ਹਾਂ ਉਹ ਤਾਂ ਮਿਹਨਤ ਦੀ ਗੱਲ ਆ, ਤੁਸੀਂ ਕਿੰਨੀ ਮਿਹਨਤ ਕਰਦੇ ਹੋ ਕਿੰਨਾ। ਹਰੇਕ ਬਾਕੀ ਦੂਜੀ ਗੱਲ, ਹਰੇਕ ਬੰਦੇ ਦਾ ਅਲੱਗ ਅਲੱਗ ਇਲਾਕਾ ਅਲੱਗ ਅਲੱਗ ਕਿਸਮਤ, ਇਹ ਨਹੀਂ ਪਤਾ ਵੀ ਉਹ ਇੰਨੀ ਮਿਹਨਤ ਕਰਦਾ ਉਹਦਾ ਬਣੇ ਨਾ ਤੁਹਾਡਾ ਕੋਈ ਦੁੱਕਾ ਹੀ ਲੱਗ ਜਾਏ। ਸੋ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਇਹ ਇੱਧਰ ਥੋੜ੍ਹਾ ਜਿਹਾ ਕਰਨਾ ਚਾਹੀਦਾ, ਅਤੇ ਹਾਰਡ ਵਰਕ ਨਾਲ ਸਮਾਰਟ ਵਰਕ ਜ਼ਰੂਰ ਕਰਨਾ ਚਾਹੀਦਾ। ਅਤੇ ਤੁਹਾਨੂੰ ਯੂਟਿਊਬ ਬਾਰੇ ਹੋਰ ਵੀ ਕੁਛ ਗੱਲਾਂ ਦੱਸੂੰਗਾ, ਮੈਂ ਰਾਤ ਬੁੱਕ ਪੜ੍ਹੀ ਸੀਗੀ ਇੱਕ, ਅਤੇ ਮੈਂ ਕਿਹਾ ਕਿਉਂ ਨਾ ਸਭ ਨੂੰ ਦੱਸਿਆ ਜਾਵੇ, ਕਿਉਂਕਿ ਹੋਰ ਤਾਂ ਮੇਰੇ ਹਿਸਾਬ ਨਾਲ ਪੰਜਾਬ 'ਚ ਤਾਂ ਕੋਈ ਦੱਸਦਾ ਨਹੀਂ ਹੈ ਕਿਸੇ ਨੂੰ। ਅਤੇ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਕਮੈਂਟ ਕਰ ਦਿਓ ਜੇ ਤੁਹਾਨੂੰ ਚਾਹੀਦੀ ਆ ਨੌਲੇਜ ਯੂਟਿਊਬ ਬਾਰੇ ਹੋਰ ਵੀ ਕੀ ਕਰਨਾ, ਕਿੱਦਾਂ 1000 ਸਬਸਕ੍ਰਾਈਬਰ ਪੂਰੇ ਕਰਨੇ ਆ, ਐਵਰੀਥਿੰਗ ਸਾਰਾ ਕੁਛ ਤੁਹਾਨੂੰ ਮੈਂ ਦੱਸੂੰਗਾ। ਅਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਓਕੇ ਬਾਏ ਬਾਏ। ਅਤੇ ਹਾਂ ਇੱਕ ਗੱਲ, ਅਤੇ ਮੈਂ ਤੁਹਾਡੇ ਸਾਰਿਆਂ ਨੂੰ ਇੱਕ ਕੁਐਸਚਨ ਦਿੰਦਾ, ਕਮੈਂਟ ਕਰਿਓ ਉਹਦੇ ਲਈ ਜ਼ਰੂਰ, ਵੀ ਮੈਨੂੰ ਦੱਸੋ ਟੈਕਨੀਕਲ ਗੁਰੂ ਜੀ ਦੀ ਇਨਕਮ ਕਿੰਨੀ ਹੋਣੀ ਹੈ ਇੱਕ ਮਹੀਨੇ ਦੀ, ਅੰਦਾਜ਼ਾ ਜਿਹਾ ਦੱਸ ਦਿਓ ਜੇ ਤੁਹਾਨੂੰ ਨਹੀਂ ਪਤਾ। ਅਤੇ ਹਾਂਜੀ ਤੁਹਾਨੂੰ ਛੋਟਾ ਜਿਹਾ ਕਲੂ ਦੇ ਦਿੰਦਾ ਇੱਕ, ਅਤੇ ਕਿਉਂਕਿ ਮੇਰਾ ਇੱਕ ਕਜ਼ਨ ਚਲਾਉਂਦਾ ਸੀਗਾ ਯੂਟਿਊਬ, ਅਤੇ ਉਹਨੇ ਯੂਟਿਊਬ ਤੋਂ 2013-14 ਦੀ ਗੱਲ ਆ, ਉਦੋਂ ਆਪਾਂ ਯੂਟਿਊਬ 'ਤੇ ਮੋਨੇਟਾਈਜੇਸ਼ਨ ਅਨੇਬਲ ਕਰਨ ਲਈ ਹੈ ਨਾ ਬੜਾ ਚਾਹੀਦਾ ਨਹੀਂ ਸੀਗਾ ਕੁਛ, ਨਾ 1000 ਸਬਸਕ੍ਰਾਈਬਰ ਚਾਹੀਦੇ ਸੀਗੇ, ਨਾ ਕੁਛ ਨਹੀਂ ਚਾਹੀਦਾ ਆਪਾਂ ਨੂੰ, ਸਿੱਧਾ ਵੀਡੀਓ ਪਾਉਂਦੇ ਸੀਗੇ, ਐਡਸੈਂਸ ਨਾਲ ਕਨੈਕਟ ਕਰਨਾ ਹੁੰਦਾ ਸੀਗਾ ਆਪਣਾ ਯੂਟਿਊਬ ਅਕਾਊਂਟ 'ਤੇ ਰੁਪਈਏ ਆਉਣ ਲੱਗ ਜਾਂਦੇ ਸੀਗੇ, ਉਦੋਂ ਉਹ ਬੰਦੇ ਨੇ 3-4 ਲੱਖ ਤਾਂ ਬਣਾ ਲਿਆ ਸੀਗਾ। ਅਤੇ ਤੁਸੀਂ ਦੱਸਿਓ ਟੈਕਨੀਕਲ ਗੁਰੂ ਜੀ ਦੀ ਕਿੰਨੀ ਇਨਕਮ ਹੋਈ, ਅਤੇ ਫਿਰ ਮੈਂ ਤੁਹਾਨੂੰ ਦੱਸੂ ਵੀ ਕਿੰਨੀ ਹੋਊ। ਓਕੇ ਬਾਏ, ਮਿਲਦੇ ਹਾਂ ਵੀ ਕਿਸੇ ਅਗਲੀ ਵੀਡੀਓ 'ਚ, ਅਤੇ ਦੱਸਿਓ ਜੇ ਤੁਹਾਨੂੰ ਇਹੋ ਜਿਹੀਆਂ ਵੀਡੀਓ ਵਧੀਆ ਲੱਗਦੀਆਂ, ਆਪਾਂ ਇਹੋ ਜਿਹੇ ਟੋਪਿਕਾਂ ਦੇ ਰਿਲੇਟਡ ਵੀਡੀਓ ਬਣਾ ਲਿਆ ਕਰਾਂਗੇ, ਅਤੇ ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂਗੇ ਯੂਟਿਊਬ ਬਾਰੇ। ਓਕੇ ਬਾਏ ਬਾਏ।